एक्चुअल इशू उनके साथ था जो इस शहर को मेंटेन नहीं कर सका। आज वही शहर कबीरवाला मेरी सियासी जिंदगी कितनी है, मेरी जाती सियासी जिंदगी सिर्फ 8 माह की है, सिर्फ 8 महीने की है। गो के मैं पहले अपने भाई सहमान की पिछले इलेक्शंस में कंपेन करता था, लेकिन मेरी डायरेक्ट इस सियासत सियासी जिंदगी 8 महीने की। और इस शहर कबीरवाला ने मैनू एक ऐसे लेवल पे आके खड़ा किया 8 महीने कि मेरे मद्दे मुकाबले की सियासी जिंदगी 25 तो 30 साल है। कितने 25 तो 30 साल की सियासी जिंदगी और कितने 8 महीने की सियासी जिंदगी, और हालत यह है खुदा की कसम वो शख्स कमरे में पाए के रोंदा वादा और मिन्नता करता वादा कि मैं सीट कर जाऊं। कबीर आले से गिला क्या, कबीर आले तक मलक बिदान खा दें कबीर आले का गिला क्या है, कबीर आले शहरिया का गिला क्या है, ताड़ी शाड़ी मार एमपीए तो वो बढ़ता है। सारी गलती है, गलती आपको जो कुछ आपको सियासी कॉम्प्रोमाइज आपको आखो, लेकिन मैं आज बाबा सूख का था प्यार है कि कबीर आले की सियासत और कबीर आले को बर्बाद करने वाला वो शख्स है। और हूं इंशाल्लाह 8 तारीख तो बाद इस जिंदगी ने वफा की थी इंशाल्लाह, और परवरदिगार ने तुसा सारे नु इकदार दिता, तुसा वो वक्त देखो एक ए हजरात तो किसे पासे नजर ना सके, अगर ये नजर आ जाए तो गलत ना उसका रियात मार दे। मैं इनानु इनादी सियासत दे ऐसे लेवल ते लेके जाके खड़ा करे सा कि इनानु फुटपाथ के ऊपर बाय के इनानु जमीन के ऊपर बाय के वोट मंगने तुमसे अगले इलेक्शन में। तमाशा है, तमाशा है, अजीब ड्रामेबाजी है। त्राए बिना खड़े हो गए, तो सानू ग्रुप ने खड़ा किया, ग्रुप तो है असल ग्रुप के नौकर है, सानू अल ग्रुप सानू हर ग्रुप अल हुक्म करे असल आप तू कैंडिडेट नहीं, खुदा की कसम मैं दूसरे दिन विड्रॉ करे सा। पिछली अंजुमन ताजरान देख लो एक हजरत पूरा फुल वफाकी वजीर एक फुल सुबाई वजीर देर रात दिल लेने इतने शहर कबीर आला क्या पढ़ सके। और हूं जी मिसाल ये शहर कबीर आला साहब तो ना वफा नहीं करता, हूं भी कह शहर कबीर वाला कि खड़ोगा थोड़े नाल असल मसले की जड़ अल्हम्दुलिल्लाह अल्हम्दुलिल्लाह वो साडे च नहीं है, वो गई और मेरा वो तुहाड़ा साडा सारे दा मद्दे मुकाबले मेरी सिर्फ सिर्फ 8 दे बाकी इलेक्शन दे रह गए, मेरी सिर्फ तुसा सारे को इक्को दरखास्त है खड़े हो जाओ और 8 दे विच मिसाल कायम करो, दुनिया को पता लगे पाकिस्तान को पता लगे कि कबीर आला मसला और कबीर आला जब फैसला करे तो ये फैसला करे कि वहां नहीं ट्रैफिक चलती है।
ਇਹ 8 ਮਹੀਨੇ ਦਾ ਹੋਰ ਮੈਂ ਤੁਹਾਨੂੰ ਨਿਚੋੜ ਦੱਸਾਂ 8 ਮਹੀਨੇ ਦਾ ਨਿਚੋੜ ਕਿਆ ਹੈ ਖੁਦਾ ਦੀ ਕਸਮ ਸਾਡੇ ਮੱਥੇ ਮੁਕਾਬਲ ਮਿੱਟੀ ਦਾ ਰੇਤ ਦਾ ਢੇਰ ਨੇ ਸਿਰਫ ਨਾਮ ਬੜੇ ਹੋਇਆ ਅੱਜ ਉਹਨਾਂ ਦੇ ਗਰੁੱਪ ਤਰ੍ਹਾਂ ਤਰ੍ਹਾਂ ਟੁੱਟਿਆਂ ਦੇ ਵਿੱਚ ਤਕਸੀਮ ਹੋ ਕੇ ਖਲੋਤੇ ਸਾਡੇ ਤਾਂ ਹਰਾਜ ਗਰੁੱਪ ਅਲਹਮਦੁਲਿਲਾ ਉਂਝੇ ਤੋਂ ਉਂਝੇ ਥੰਮ ਬੜ ਕੇ ਖੜਾ ਕਿਹੜਾ ਬੰਦਾ ਟੁੱਟਾ ਕਿਹੜਾ ਬੰਦਾ ਟੁੱਟਾ ਤਮਾਸ਼ਾ ਇਹ ਹੈ ਕਿ ਹਰ ਰੋਜ਼ ਬਿਲਾ ਨਾਗਾ ਬਲਕਿ ਫੋਟੋ ਚੀ ਕਹਿੰਦੇ ਔਰ ਸਵੇਰੇ ਪੋਸਟ ਲੱਗ ਪੈਂਦੀ ਹੈ ਕਿ ਜਨਾਬ ਨੇ ਸਾਡੇ ਨਾਲ ਰਲ ਲਾਇਆ ਅਸਤਗਫਿਰੁੱਲਾ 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 ਕੋਈ ਐਸੀ ਝੂਠ ਦਾ ਬੁਲੰਦਾ ਹੁਣ ਇਹ ਆਖਰੀ ਜਿਹੜਾ ਉਹਨਾਂ ਦੇ ਜਿਹੜਾ ਜਿਹੜਾ ਕੰਮ ਸ਼ੁਰੂ ਕੀਤਾ ਹੋਇਆ ਉਹ ਟੈਲੀਫੋਨ ਦੇ ਉੱਤੇ ਜਾਂ ਡਾਇਰੈਕਟ ਧਮਕੀਆਂ ਇਹ ਉਹ ਚੀਜ਼ ਹੈ ਜਿਸਲੇ ਅੱਗ ਮਿਸਮਣ ਲੱਗਦੀ ਹੈ ਨਾ ਤੇ ਟਿਮਟਿਮਾਉਣ ਦੀ ਆਖਰੀ ਦਫ਼ਾ ਇਹ ਅੱਲਾ ਭਾਵੇਂ ਇਹ ਉਂਝ ਟਿਮਟਿਮਾਉਣ ਦੇ ਵਾਂਗ ਲੱਗਦੀ ਵੱਡਾ ਸਾਹਿਬਾਦਾ ਮੁਝੇ ਬੜਾ ਵੋਟ ਦੇ ਦੇ ਛੋਟਾ ਚਾਹੇ ਜਿਸ ਤਰ੍ਹਾਂ ਕਰ ਦੇ ਛੋਟਾ ਸਾਹਿਬਾਦਾ ਮੈਨੂੰ ਛੋਟਾ ਵੋਟ ਦੇ ਦੇ ਲਿਹਾਜ਼ਾ ਮੇਰੇ ਭਾਈ 8 ਤਰੀਕ ਤੋਂ ਬਾਅਦ ਇਨਸ਼ਾਅੱਲਾ ਅਸਤਰੀਏ ਫਿਰਾ ਅੱਲਾਹ ਆਪਾਂ ਸਭ ਨੂੰ ਇਕਤਦਾਰ ਦੇਵੇ ਅਸਾਂ ਇਸ ਤਹਿਸੀਲ ਕਬੀਰਾ ਦੇ ਦੀ ਨੌਕਰੀ ਕਰੇ ਸਰ ਖਿਦਮਤ ਨਹੀਂ ਨੌਕਰੀ ਉਹ ਨੌਕਰੀ ਕਿਉਂ ਕਿ ਇਤਨਾ ਵੱਡਾ ਇਹ ਕਮਾਲ ਅਸਾਂ ਤਰਾਏ ਬੰਦਿਆਂ ਤੇ ਜਿਹੜਾ ਤੁਸਾਂ ਲੋਕਾਂ ਨੇ ਕੀਤਾ ਸਾਡੇ ਉੱਤੇ ਹੁਣ ਇਹ ਹੱਕ ਬਣਦਾ ਕਿ ਅਸਾਂ ਤੁਹਾਡੀ ਨੌਕਰੀ ਕਰੀਏ ਰਿਵਾਇਤ ਹੁਣ ਬਣ ਚੁੱਕੀ ਹੈ ਨਾ ਕਿ 2002 ਤੋਂ ਬਾਅਦ 2018 ਤੱਕ ਇਕਤਦਾਰ ਰਿਹਾ 16 ਸਾਲ ਤੁਸੀਂ ਹਿੰਮਤ ਕਰੋ ਇਨਸ਼ਾਅੱਲਾ ਕਿ 24 ਤੋਂ ਬਾਅਦ ਇਨਸ਼ਾਅੱਲਾ ਜਦ 24 ਦੇ ਵਿੱਚ ਆਪਾਂ ਨੂੰ ਇਕਤਦਾਰ ਦੇਈ ਸੀ 24 ਤੋਂ ਬਾਅਦ ਮੁੜ ਅੱਗੇ 16 ਸਾਲ ਕਰ ਲਓ ਮੁੜ 16 ਸਾਲ ਆਪਾਂ ਹੀ ਆਏ ਇਨਸ਼ਾਅੱਲਾ ਔਰ ਇਨਸ਼ਾਅੱਲਾ ਤੁਸੀਂ ਜ਼ਰੂਰ ਨਾਲ ਟੁਰਸੋ ਔਰ ਤੁਸਾਂ ਔਰ ਦੁਨੀਆ ਆਖਸੀ ਕਿ ਹੱਕ ਅਦਾ ਹੋਇਆ ਤੁਸਾਂ ਲੋਕਾਂ ਦਾ ਬੇਹੱਦ ਮੈਂ ਸ਼ੁਕਰ ਗੁਜ਼ਾਰ ਹਾਂ ਕਿ ਤੁਸਾਂ ਤਸ਼ਰੀਫ ਲੈ ਆਏ ਔਰ ਮੇਰੀ ਇਹਨਾਂ ਗੱਲਾਂ ਨੂੰ ਤੁਸਾਂ ਸੁਣਿਆ ਦਾਤ ਦਿੱਤੀ ਤੁਹਾਡੀ ਬੇਹੱਦ ਮੈਂ ਮਸ਼ਕੂਰ ਹਾਂ ਔਰ ਸਭ ਤੋਂ ਅਵਲ ਚੀਜ਼ ਕਿ ਇਸ 8 ਮਹੀਨੇ ਬਾਰ ਬਾਰ ਹਰ ਜਗ੍ਹਾ ਤੇ ਗੱਲ ਕਰਦਾ ਕਿ ਮੇਰੇ ਜੇ ਖਾਲਸਾ ਨੂੰ ਜਿਸ ਦੀ ਸਿਰਫ ਸਿਆਸੀ ਉਮਰ 8 ਮਹੀਨੇ ਇਸ ਕਦਰ ਤੁਸਾਂ ਲੋਕਾਂ ਮੈਨੂੰ ਮੁਹੱਬਤ ਦਿੱਤੀ ਹੈ ਔਰ ਬਜ਼ੁਰਗ ਮੈਨੂੰ ਇਸ ਤਰ੍ਹਾਂ ਮਿਲਦੇ ਜਿਵੇਂ ਮੈਂ ਉਹਨਾਂ ਦਾ ਬੇਟਾ ਹਾਂ ਜਿਹੜੇ ਪਹਿਲੀ ਦਫ਼ਾ ਮਿਲਦੇ ਉਹ ਮਿਲਦੇ ਜਿਵੇਂ ਮੈਂ ਉਹਨਾਂ ਦਾ ਬੇਟਾ ਹਾਂ ਔਰ ਜਿਹੜੀ ਮੁਹੱਬਤ ਤੁਸਾਂ ਲੋਕਾਂ ਮੈਨੂੰ ਦਿੱਤੀ ਹੈ ਬਿਲਕੁਲ ਅਲਫਾਜ਼ ਕੋਈ ਨਹੀਂ ਕਿ ਮੈਂ ਉਸ ਮੁਹੱਬਤ ਦਾ ਮੈਂ ਕਿਵੇਂ ਇਜ਼ਹਾਰ ਕਰ ਸਕਾਂ ਮੈਂ ਉਹਦੀ ਕਿਵੇਂ ਹੱਕ ਅਦਾ ਕਰ ਸਕਾਂ ਨਹੀਂ ਹੋ ਸਕਦਾ ਇਨਸ਼ਾਅੱਲਾ 8 ਤਾਰੀਖ ਤੱਕ ਮੇਰੀ ਦਰਖਾਸਤ ਤੇ ਖੜੇ ਹੋ ਜਾਓ ਔਰ ਮੇਰੇ ਨਾਲ ਇਲੈਕਸ਼ਨ ਲੜੋ ਔਰ ਉਸ ਤੋਂ ਬਾਅਦ ਇਨਸ਼ਾਅੱਲਾ ਅਜ਼ੀਜ਼ ਆਪਾਂ ਸਭ ਦੇ ਬਹੁਤ ਅੱਛੇ ਦਿਨ ਆਵਾਂਗੇ ਅੱਲਾਹ ਤੁਹਾਡਾ ਹਾਮੀ ਉਹ ਨਾਸਿਰ ਬਾਕੀ ਹੁੱਕਾ ਜੋ ਵੀ ਹੈ ਉਹ ਤੁਹਾਨੂੰ ਪਤਾ ਹੀ ਹੈ ਤੇ ਬਾਕੀ ਹਾਂ ਇੱਕ ਚੀਜ਼ ਰਹਿ ਗਈ ਮੈਂ ਵੈਸੇ ਪਹਿਲੇ ਮੈਂ ਆਖਿਆ ਕਿ ਮੇਰੀ ਤਕਰੀਰ ਨਾ ਕਰਾਓ ਮੇਰੀ ਤਬੀਅਤ ਖਰਾਬ ਹੈ ਤੇ ਇਹਨਾਂ ਹਜ਼ਰਤ ਨੇ ਮੇਰੇ ਨਾਲ ਇੱਕ ਦਾਅ ਖੇਡਿਆ ਉਹ ਮੈਂ ਦੱਸ ਨਹੀਂ ਸਕਦਾ ਤੇ 8 ਤਰੀਕ ਨੂੰ ਇੱਕ ਮਿਹਰਬਾਨੀ ਕਰਿਆ ਕਿ ਜਿਵੇਂ ਆਪਸ ਵਿੱਚ ਚੱਲ ਰਿਹਾ ਨਾ ਕਿ ਕੁਝ ਚ ਵੋਟ ਦੇਣ 8 ਤਰੀਕ ਨੂੰ ਜਿਤਨੇ ਘਰ ਦੇ ਅਫਰਾਦ ਅਸਾਂ ਸਾਰੇ ਬਸ਼ਮੂਲ ਸਾਡੀ ਖਵਾਤੀਨ ਅਸਾਂ ਖੁਦ ਕਿਉਂਕਿ ਇਹ ਵੋਟ ਪਾਕਿਸਤਾਨ ਦਾ ਇਹ ਤੁਹਾਡਾ ਸਾਡਾ ਨਹੀਂ ਹੈ ਸਾਡੇ ਮੁਲਕ ਦਾ ਸਾਰੇ ਲੋਕ
8 ਫਰਵਰੀ ਨੂੰ ਵੋਟ ਪਾਵੇ ਘਰ ਦੇ ਵਿੱਚ ਅਗਰ 5 ਫਰਾਦ ਹੈ ਤੇ 5 ਦੇ 5 ਬਣੇ ਇਹ ਨਹੀਂ ਕਿ 2 ਪਾਵੇ ਤੇ ਚਲੋ ਤਰਾਇ ਨੂੰ ਛੁੱਟੀ ਨਹੀਂ ਇਹ ਹਰ ਘਰ ਦੇ ਵਿੱਚ ਇਹ ਚੀਜ਼ ਤੁਹਾਨੂੰ ਇਹ ਸਬਕ ਦੇਣਾ ਚਾਹੀਦਾ ਹੈ ਕਿ ਇਹ ਵੋਟ ਸਾਡੇ ਕੋਲ ਸਾਡੇ ਮੁਲਕ ਦੀ ਅਮਾਨਤ ਹੈ ਜਿਹੜਾ ਮੁਲਕ ਸਾਡੀ ਪਹਿਚਾਣ ਹੈ ਔਰ ਇਨਸ਼ਾਅੱਲਾ ਤਾ ਕਿਆਮਤ ਤੱਕ ਸਾਡੀ ਜਾਨ ਸਾਡਾ ਮਾਲ ਸਾਡੀ ਹਰ ਚੀਜ਼ ਇਸ ਮੁਲਕ ਤੇ ਕੁਰਬਾਨ ਹੈ ਲਿਹਾਜ਼ਾ ਇਹ ਵੋਟ ਇਸ ਮੁਲਕ ਦੀ ਅਮਾਨਤ ਹੈ ਇਹ ਅਮਾਨਤ ਅਦਾ ਕਰ ਔਰ ਭਰਪੂਰ ਤਰੀਕੇ ਨਾਲ ਅਦਾ ਕਰ ਬਹੁਤ ਮਿਹਰਬਾਨੀ